ਕਿਉਂਕਿ ਪੰਜਾਬ ਦੇ ਅੰਦਰ ਜਿੰਨਾ ਵੀ ਕੇਜਰੀਵਾਲ ਨੇ ਇਲੈਕਸ਼ਨ ਦੇ ਦੌਰਾਨ ਕੰਮ ਕੀਤਾ ਉਹਦੇ 'ਚ ਲਗਾਤਾਰ ਆਤੰਕਵਾਦੀਆਂ ਦੇ ਘਰਾਂ 'ਚ ਰਹਿਣਾ ਔਰ ਐਸੇ ਗੈਂਗਰਿਸਟ ਜਿਹੜੇ ਨਾਭਾ ਜੇਲ੍ਹ ਤੋੜ ਕੇ ਭੱਜੇ ਉਹ ਵੀ ਆਮ ਆਦਮੀ ਪਾਰਟੀ ਦੇ ਘਰੋਂ ਸੀਨੀਅਰ ਨੇਤਾਵਾਂ ਦੇ ਗ੍ਰਿਫਤਾਰ ਕੀਤੇ ਗਏ ਬਾਅਦ 'ਚ ਪੰਜਾਬ 'ਤੇ ਇੱਕ ਬਹੁਤ ਬੜਾ ਖਤਰਾ ਮੰਡਰਾ ਰਿਹਾ ਸੀ ਪਰ ਪੰਜਾਬ ਦੇ ਲੋਕਾਂ ਨੇ ਬੜੀ ਸੂਝਬੂਝ ਨਾਲ ਇਹਨਾਂ ਲੋਕਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਅਸੀਂ ਲੋਕਾਂ ਦਾ ਬਹੁਤ ਬਹੁਤ ਆਭਾਰ ਵਿਅਕਤ ਕਰਦੇ ਹਾਂ ਲੇਕਿਨ ਜਿਹੜੇ ਪੰਜਾਬ ਦੇ ਅੰਦਰ ਪੁਰਾਣੇ ਕਾਲੇ ਦਿਨ ਲਿਆਉਣ ਦਾ ਪ੍ਰਯਾਸ ਕਰ ਰਹੀ ਹੈ ਆਮ ਆਦਮੀ ਪਾਰਟੀ ਖਾਲਿਸਤਾਨ ਦੀ ਮੂਵਮੈਂਟ ਨੂੰ ਜ਼ੋਰ ਦੇ ਰਹੀ ਅੱਤਵਾਦੀਆਂ ਦੇ ਘਰਾਂ 'ਚ ਰੁਕ ਰਹੀ ਹੈ ਇਸ ਦੇ ਲਈ ਹਿੰਦੂ ਤਖਤ ਨੇ ਲਗਾਤਾਰ 10 ਦਿਨ ਚੰਡੀਗੜ੍ਹ ਤੋਂ ਸ਼ੁਰੂਆਤ ਕਰਕੇ ਪੂਰੇ ਪੰਜਾਬ 'ਚ ਵਿਰੋਧ ਕੀਤਾ ਸੀ ਔਰ ਲੋਕਾਂ ਨੇ ਉਸ ਗੱਲ ਨੂੰ ਮੰਨਿਆ ਕਿਉਂਕਿ ਪੰਜਾਬ ਦੇ ਅੰਦਰ ਹਿੰਦੂ ਔਰ ਸਿੱਖ ਭਾਈਚਾਰੇ ਨੂੰ ਸਾਰੇ ਚਾਹੁੰਦੇ ਨੇ ਕੋਈ ਵੀ ਪੁਰਾਣੇ ਕਾਲੇ ਦਿਨਾਂ ਨੂੰ ਦੁਬਾਰਾ ਪੰਜਾਬ 'ਚ ਨਹੀਂ ਦੇਖਣਾ ਚਾਹੁੰਦਾ